ਅੱਜ ਮਾਸ਼ਾਅੱਲਾ ਆਪਣੇ ਫਾਰਮ ਤੇ ਪੂਰਾ 100 ਬੱਚਾ ਖੜਾ ਹੈ 100 ਦਾ 100 ਕੋਈ ਲਵੇ 1 ਕਰੋੜ 70 ਲੱਖ ਦਾ ਦੇਵਾਂਗੇ ਅਗਰ ਕੋਈ ਮੇਰਾ ਭਾਈ 2 ਮਹੀਨੇ ਦੀ ਫਾਰਮਿੰਗ ਕਰਦਾ 60 ਲੱਖ ਰੁਪਏ ਦੀ ਉਹਨੂੰ ਗਾਰੰਟੀ 2 ਮਹੀਨੇ ਵਿੱਚ ਇਨਸ਼ਾਅੱਲਾ ਨੂੰ 60 ਲੱਖ ਜ਼ਰੂਰ ਬਚੇਗਾ ਅਗਰ ਮੇਰਾ ਮਜ਼ਦੂਰੀ ਕਰੇਗਾ 60 ਲੱਖ ਦੀ ਬਚਤ ਹੈ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰੋ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਡੀਓ ਨੂੰ ਸ਼ੇਅਰ ਕਰੋ ਜਨਾਬ ਤੇ ਨੰਬਰ ਦੱਸ ਦਿਓ ਦੁਬਾਰਾ 0385 34 343 ਇਹ ਸਾਰਾ ਦੇ ਸਾਰੇ ਦੁੰਦੇ ਬੱਚੇ ਨੇ ਤੇ ਵਜ਼ਨ ਦਾੜੀਆ ਵਜ਼ਨ 3.5 ਮਣ 3.5 ਮੈਂ ਵੀਡੀਓ ਸਾਡੇ ਹਾਂਜੀ ਮਜ਼ੀਦ ਵੀਡੀਓ ਸਾਡੇ